ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਗੁਰਬਾਣੀ ਪੁਨਰ ਜਨਮ ਨੂੰ ਮੰਨਦੀ ਹੈ ਜਾਂ ਪੁਨਰ ਜਨਮ ਹੁੰਦਾ ਹੈ? ਜੰਮਣ ਮਰਨ ਦਾ ਚੱਕਰ ਕੀ ਹੈਗਾ ਅਤੇ ਕਿਉਂ ਹੁੰਦਾ ਹੈ? ਇਸ ਦੇ ਅੰਦਰ ਇੱਕ ਡੂੰਘਾ ਰਹੱਸ ਛੁਪਿਆ ਹੋਇਆ ਹੈ। ਅਸੀਂ ਗੁਰਬਾਣੀ ਦੇ ਰਾਹੀਂ ਸਮਝਾਂਗੇ ਆਵਾਗਮਨ ਕੀ ਹੁੰਦਾ ਹੈ, ਕਿਉਂ ਹੁੰਦਾ ਹੈ ਅਤੇ ਇਸ ਤੋਂ ਮੁਕਤੀ ਕਿਵੇਂ ਮਿਲਦੀ ਹੈ। ਹੁਣ ਸਭ ਤੋਂ ਪਹਿਲਾਂ ਸਮਝਣ ਵਾਲੀ ਇਹ ਗੱਲ ਹੈ, ਗੁਰਬਾਣੀ ਦੀ ਜਿਹੜੀ ਭਾਸ਼ਾ ਹੈਗੀ ਉਹ ਗੁਰਮੁਖੀ ਭਾਸ਼ਾ ਹੈਗੀ, ਉਹ ਪੰਜਾਬੀ ਭਾਸ਼ਾ ਨਹੀਂ ਹੈ। ਜੋ ਸੰਸਾਰੀ ਬੋਲੀ ਹੈ ਉਹ ਭਾਸ਼ਾ ਨਹੀਂ ਹੈਗੀ। ਇਸ ਕਰਕੇ ਆਪਾਂ ਗੁਰਬਾਣੀ ਦੇ ਜਦੋਂ ਅਰਥ ਕਰਦੇ ਹਾਂ, ਗੁਰਬਾਣੀ ਕੱਪੜਾ ਸਰੀਰ ਨੂੰ ਕਹਿੰਦੀ ਹੈ ਤੇ ਜਿਹੜਾ ਵਿਦੇਹੀ ਹੈਗੀ ਆ ਬਿਨਸ ਜਾਏਗੀ ਇਹ ਝੂਠੀ ਦੇਹੀ। ਹੁਣ ਜਿਹੜੀ ਅਗਿਆਨਤਾ ਵਾਲੀ ਦੇਹੀ ਹੈਗੀ ਆ ਉਹਨੂੰ ਵਿਨਸਣ ਦੀ ਗੱਲ ਗੁਰਬਾਣੀ ਕਰਦੀ ਹੈ ਕਿ ਉਹ ਵੀ ਜਿਹੜਾ ਗਿਆਨ ਝੂਠਾ ਹੈ, ਸਰੀਰਾਂ ਦਾ ਗਿਆਨ ਹੈ, ਉਹ ਕੱਚੀ ਬਾਣੀ ਹੈ, ਉਹ ਵੀ ਵਿਨਸ ਜਾਣੀ ਹੈਗੀ। ਹੁਣ ਜਿਹੜਾ ਆਵਾਗਮਨ ਹੈਗਾ ਉਹ ਆਤਮਾ ਦਾ ਹੈਗਾ। ਆਤਮਾ ਦੇ ਅੰਦਰ ਅਗਿਆਨਤਾ ਹੈ, ਅਗਿਆਨਤਾ ਦੇ ਕਰਕੇ ਆਤਮਾ ਜਿਹੜੀ ਹੈਗੀ ਆ ਉਹ ਆਉਂਦੀ ਜਾਂਦੀ ਰਹਿੰਦੀ ਹੈਗੀ ਹੈ। ਅਸਲ ਵਿੱਚ ਨੈ ਕਿਛ ਜਨਮੇ ਨੈ ਕਿਛ ਮਰੇ, ਆਪਨ ਚਲਤ ਆਪ ਹੀ ਕਰੇ। ਹੁਣ ਗੁਰਬਾਣੀ ਅਨੁਸਾਰ ਨਾ ਕੁਛ ਜੰਮਦਾ ਹੈ ਤੇ ਨਾ ਕੁਛ ਮਰਦਾ ਹੈ, ਪਰ ਇਹ ਜਿਹੜੇ ਚਲਤ ਹੈਗੇ, ਜਿੰਨਾ ਚਿਰ ਆਪਣੇ ਅੰਦਰ ਮਾਇਆ ਦੀ ਇੱਛਾ ਹੈਗੀ ਆ ਆਪਾਂ ਜਨਮ ਲੈਂਦੇ ਰਹਿੰਦੇ ਹਾਂ, ਤੇ ਜਦੋਂ ਮਾਇਆ ਦੀ ਇੱਛਾ ਮੁੱਕ ਜਾਂਦੀ ਹੈ ਅਤੇ ਹੁਕਮ ਨੂੰ ਬੁੱਝ ਲਈਦਾ ਹੈ, ਆਪਣੇ ਆਪ ਨੂੰ ਜਾਣ ਲਈਦਾ ਹੈ, ਤਾਂ ਇਹਨੂੰ ਮੋਕਸ਼ ਮਿਲ ਜਾਂਦੀ ਹੈ ਜਾਂ ਇਹ ਮੁਕਤ ਹੋ ਸਕਦਾ ਹੈ। ਪਰ ਗੁਰਬਾਣੀ ਤਾਂ ਮੁਕਤੀ ਤੋਂ ਵੀ ਅੱਗੇ ਦੀ ਗੱਲ ਕਰਦੀ ਹੈ। ਹੁਣ ਜਿਹੜਾ ਆਵਾਗਮਨ ਆਤਮਾ ਦਾ ਹੈ ਤੇ ਜਿਹੜਾ ਜੰਮਣਾ ਮਰਨਾ ਫਿਰ ਕੀ ਹੋਇਆ? ਜੰਮਣਾ ਮਰਨਾ ਜਿਹੜਾ ਹੈਗਾ, ਜਿਹੜਾ ਆਤਮਾ ਨੂੰ ਸਰੀਰ ਮਿਲਦਾ ਹੈ, ਸਰੀਰ ਕਾਲਵਸ ਹੈ। ਕਾਲਵਸ ਹੋਣ ਕਰਕੇ ਇਹਨੂੰ ਨਿਸ਼ਚਿਤ ਸਮੇਂ ਲਈ ਇਹ ਹੁਕਮ ਦੁਆਰਾ ਸਰੀਰ ਮਿਲਿਆ ਹੈ, ਤੇ ਜਦੋਂ ਇਹਦਾ ਸਮਾਂ ਖਤਮ ਹੋ ਜਾਂਦਾ ਹੈ ਤਾਂ ਇਹਨੂੰ ਸਰੀਰ ਛੱਡਣਾ ਪੈਂਦਾ ਹੈ। ਇਹ ਸਰੀਰ ਛੱਡਣ ਨੂੰ ਚੋਲਾ ਬਦਲਣਾ ਵੀ ਕਹਿੰਦੇ ਆ। ਚੋਲਾ ਬਦਲਣਾ ਜਿਵੇਂ ਕਿ ਕੱਪੜਾ ਬਦਲਣ ਦੀ ਨਿਆਈ ਹੈ, ਇਸ ਕਰਕੇ ਕਿਉਂਕਿ ਇਹ ਕੱਪੜਾ ਹੀ ਹੈਗਾ। 84 ਲੱਖ ਜੂਨ ਸਬਾਈ, ਮਾਣਕ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੁੱਕੇ ਸੋ ਆਏ ਜਾਏ ਦੁੱਖ ਪਾਏਂਦਾ। ਹੁਣ ਗੁਰਬਾਣੀ ਅਨੁਸਾਰ ਜਿਹੜਾ ਜੀਵ, ਜਿਹੜੀ ਆਤਮਾ ਹੈਗੀ ਆ, ਉਹ ਵੱਖਰੇ ਵੱਖਰੇ ਜਨਮ ਉਹਨੇ ਧਾਰਨ ਕੀਤੇ ਹਨ ਤੇ ਉਸ ਤੋਂ ਬਾਅਦ ਜਿਹੜਾ ਮਨੁੱਖਾ ਜਨਮ ਮਿਲਦਾ ਹੈ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਮਿਲ ਜਗਦੀਸ਼ ਮਿਲਣ ਕੀ ਵਰੀਆ, ਚਰੰਕਾਰ ਇਹ ਦੇ ਸੰਜਰੀਆ ਰਹਾਓ। ਹੁਣ ਗੁਰਬਾਣੀ ਤਾਂ ਕਹਿੰਦੇ ਕਿ ਜਗਦੀਸ਼ ਨੂੰ ਮਿਲਣ ਦੀ ਇਹ ਤੇਰੀ ਵਾਰੀ ਹੈ, ਬੜੇ ਚਿਰ ਤੋਂ ਬਾਅਦ ਇਹ ਤੈਨੂੰ ਸਰੀਰ ਮਿਲਿਆ ਹੈ। ਕਿਉਂ ਚਿਰ ਤੋਂ ਬਾਅਦ ਮਿਲਿਆ ਹੈ? ਕਿਉਂਕਿ ਪਹਿਲਾਂ ਇਹ ਕਦੀ ਕੀਟ ਬਣਿਆ ਹੈ, ਕਦੀ ਪਤੰਗਾ ਬਣਿਆ ਹੈਗਾ, ਤੇ ਕਦੀ ਇਹ ਹਾਥੀ ਬਣਿਆ ਹੈਗਾ, ਤੇ ਕਦੀ ਇਹ ਮੱਛੀ ਬਣਿਆ ਹੈਗਾ, ਕਦੀ ਪੰਖੀ ਬਣਿਆ ਹੈ ਤੇ ਕਦੀ ਸੱਪ ਬਣਿਆ ਹੈਗਾ, ਕਦੀ ਇਹ ਘੋੜਾ ਬਣਿਆ ਹੈ ਤੇ ਕਦੀ ਇਹ ਦਰਖਤ ਬਣਿਆ ਹੈ। ਤੇ ਹੁਣ ਜਿਹੜਾ ਇਹਨੂੰ ਸਰੀਰ ਮਿਲਿਆ ਹੈਗਾ, ਤੇ ਇਹ ਸਰੀਰ ਦੇ ਨਾਲ ਜਿਹੜਾ ਕੰਮ ਕਰਨ ਆਏ ਆ ਉਹ ਕੰਮ ਕਰ ਲਈਏ ਤਾਂ ਜੂਨਾਂ ਚੋਂ ਆਪਾਂ ਨਿਕਲ ਸਕਦੇ ਹਾਂ। ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੁੱਕੇ ਸੋ ਆਏ ਜਾਏ ਦੁੱਖ ਪਾਏਂਦਾ। ਹੁਣ ਇਸ ਪੌੜੀ ਤੋਂ ਜਿਹੜਾ ਚੁੱਕ ਜਾਂਦਾ ਹੈਗਾ ਤੇ ਉਹ ਆਉਂਦਾ ਜਾਂਦਾ ਹੈਗਾ, ਫਿਰ ਉਹ ਮੁੜ ਮੁੜ ਜਨਮ ਲੈਂਦਾ ਹੈਗਾ, ਜਿੰਨਾ ਚਿਰ ਆਪਣੀ ਉਹਨੂੰ ਸੋਝੀ ਨਹੀਂ ਆਉਂਦੀ ਹੈਗੀ ਆ, ਤੇ ਇਸ ਕਰਕੇ ਉਹ ਦੁੱਖ ਪਾਉਂਦਾ ਹੈਗਾ। ਵੇਦਾਂ ਮੈਂ ਨਾਮ ਉੱਤਮ ਸੋ ਸੁਣੇ ਨਾਹੀਂ, ਫਿਰੇ ਜੋ ਬਿਤਾਲਿਆ। ਵੇਦਾਂ ਦੇ ਵਿੱਚ ਨਾਮ ਉੱਤਮ ਹੈਗਾ, ਸੱਚ ਦਾ ਗਿਆਨ ਹੈਗਾ। ਵੇਦ ਵੀ ਇਸ ਗੱਲ ਨੂੰ ਮੰਨਦੇ ਹੈਗੇ ਆ ਕਿ ਜਿੰਨਾ ਚਿਰ ਮੋਕਸ਼ ਦੀ ਪ੍ਰਾਪਤੀ ਨਹੀਂ ਹੁੰਦੀ, ਆਤਮਾ ਨੂੰ ਮੁਕਤੀ ਨਹੀਂ ਮਿਲਦੀ, ਉਹਨਾਂ ਚਿਰ ਇਹ ਆਵਾਗਮਨ ਵਿੱਚ ਫਸੀ ਰਹਿੰਦੀ ਹੈ ਤੇ ਸਰੀਰ ਧਾਰਨ ਕਰਦੀ ਰਹਿੰਦੀ ਹੈ। ਜਿਹੜਾ ਸਰੀਰ ਧਾਰਨ ਕਰਨਾ ਹੈਗਾ, ਸਰੀਰ ਨੂੰ ਧਾਰਨ ਕਰਨ ਨੂੰ ਜੰਮਣਾ ਮਰਨਾ ਕਿਹਾ ਹੈਗਾ। ਸਾਡੇ ਵਿਦਵਾਨ ਜਿਹੜੇ ਹਨ ਉਹ ਗੁਰਬਾਣੀ ਦੀ ਭਾਸ਼ਾ ਨੂੰ ਨਾ ਜਾਣਨ ਕਰਕੇ, ਦੂਸਰੀਆਂ ਮੱਤਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਦਾ ਅਸਰ ਹੋਣ ਕਰਕੇ ਉਹ ਕਹਿੰਦੇ ਅਸੀਂ ਸੁਣੇ ਹੈਗੇ ਆ ਕਿ ਜਿਹੜਾ ਇਹ ਜੰਮਣ ਮਰਨ ਜੀ, ਗੁਰਬਾਣੀ ਜੰਮਣ ਮਰਨ ਨੂੰ ਨਹੀਂ ਮੰਨਦੀ ਹੈਗੀ। ਗੁਰਬਾਣੀ ਜੰਮਣ ਮਰਨ ਨੂੰ ਮੰਨਦੀ ਹੈਗੀ ਆ। ਹਉਮੈ ਏਈ ਬੰਧਨਾ ਫਿਰ ਜੋਨੀ ਪਾਏ। ਜਿੰਨਾ ਚਿਰ ਆਪਣੇ ਅੰਦਰ ਹੰਕਾਰ ਹੈਗਾ, ਉਨਾ ਚਿਰ ਜਿਹੜਾ ਇਹ ਜੰਮਣ ਮਰਨ ਵਿੱਚ ਜਿਹੜਾ ਇਹਨੂੰ ਆਤਮਾ ਨੂੰ ਸਰੀਰ ਮਿਲਦਾ ਰਹਿੰਦਾ ਹੈ, ਤੇ ਇਹ ਸਰੀਰ
ਧਾਰਨ ਕਰਦੀ ਰਹਿੰਦੀ ਹੈ, ਕੱਪੜਾ ਬਦਲਦੀ ਰਹਿੰਦੀ ਹੈ। ਪਰ ਵਿਦਵਾਨਾਂ ਨੂੰ ਇਹ ਸੁਣਿਆ ਨਹੀਂ ਜੀ, ਇਹ ਤਾਂ ਬਿਰਤੀਆਂ ਦੀ ਗੱਲ ਹੈ। ਕਦੀ ਜਿਵੇਂ ਕਿਸੇ ਦੇ ਅੰਦਰ ਕ੍ਰੋਧ ਆਇਆ ਤਾਂ ਉਹਦੀ ਕ੍ਰੋਧ ਵਾਲੀ ਬਿਰਤੀ ਕਰਕੇ, ਜਿਵੇਂ ਸੱਪ ਵਾਲੀ ਬਿਰਤੀ ਹੈ, ਉਹ ਇੱਕੋ ਜਨਮ 'ਚ ਥੋੜ੍ਹਾ ਹੈਗਾ। ਉਹ ਜੇ ਇੱਕੋ ਜਨਮ ਵਿੱਚ ਹੋਵੇ ਤਾਂ ਫਿਰ ਸੱਪ ਦੀ ਜੂਨ ਨਹੀਂ ਹੋਣੀ ਚਾਹੀਦੀ, ਬੰਦਾ ਹੀ ਇਕੱਲਾ ਹੋਣਾ ਚਾਹੀਦਾ ਹੈ। ਇਹਦੇ ਵਿੱਚ ਉਹ ਸੱਪ ਵਾਲਾ ਸੁਭਾਅ ਹੋਣਾ ਚਾਹੀਦਾ ਹੈਗਾ, ਤੇ ਹੋਰ ਜਿੰਨੇ ਵੀ ਦੂਸਰੇ ਜਾਨਵਰਾਂ ਵਾਲਾ ਸੁਭਾਅ ਹੋਣਾ ਚਾਹੀਦਾ ਹੈ। ਪਰ ਇਹ ਪਹਿਲੇ ਸਾਰੇ ਸੁਭਾਅ ਜਿਹੜੇ ਹੈਗੇ ਆ, ਸੱਪ ਵਾਲੇ, ਪਤੰਗੇ ਵਾਲੇ, ਕੀੜਿਆਂ ਵਾਲੇ, ਇਹ ਸਾਰਾ ਤੋਂ ਐਂਡ ਵਿੱਚ ਜਾ ਕੇ ਇਹ ਮਨੁੱਖਾ ਜਨਮ ਮਿਲਿਆ ਹੈ। ਇਸੇ ਕਰਕੇ ਕਿਹਾ ਗਿਆ ਕਿ ਭਈ ਪ੍ਰਾਪਤ ਮਾਨਖ ਦੇ ਹੋਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕੀਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਆਪਣੇ ਮੂਲ ਨੂੰ ਸਾਧ ਕੇ, ਆਪਣੇ ਮੂਲ ਦੇ ਨਾਲ ਜੁੜ ਕੇ ਤੇ ਆਪਣੇ ਆਪ ਨੂੰ ਸਾਧ ਲਾ। ਸਾਧਣ ਦਾ ਮਤਲਬ ਹੈਗਾ ਕਿ ਸੱਚ ਨੂੰ ਸਮਝ ਲਾ। ਪਰ ਪ੍ਰੋਬਲਮ ਇਹ ਹੈਗੀ ਕਿ ਜਿਹੜਾ ਗੁਰਬਾਣੀ ਦਾ ਵਿਸ਼ਾ ਹੈ, ਇਹ ਵਿਦਵਾਨਾਂ ਦਾ ਵਿਸ਼ਾ ਨਹੀਂ ਹੈਗਾ। ਇਹ ਕੋਈ ਜੇ ਕਵੇ ਕਿ ਮੈਂ PhD ਕਰਕੇ ਆਪਣਾ ਜਾਂ ਗੁਰਬਾਣੀ ਦੀ ਲੈਂਗੁਏਜ ਨੂੰ ਜਾਣਕਾਰੀ ਹੈ ਤਾਂ ਮੈਂ ਗੁਰਬਾਣੀ ਨੂੰ ਸਮਝ ਲਵਾਂ, ਨਹੀਂ ਸਮਝ ਸਕਦਾ। ਕਿਉਂਕਿ ਗੁਰਬਾਣੀ ਗੁਰਪ੍ਰਸਾਦ ਹੈ। ਗੁਰਬਾਣੀ ਜਿਹੜੀ ਹੈਗੀ ਆ ਉਹ ਤੁਰਕੀ ਬਾਣੀ ਹੈਗੀ ਆ। ਤੁਰਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸੱਚ ਬਖਾਨਾ। ਹੁਣ ਇਹ ਜਿਹੜੀ ਤੁਰਕੀ ਬਾਣੀ ਧੁਰ ਤੋਂ ਆਉਂਦੀ ਆ। ਧੁਰ ਦਾ ਮਤਲਬ ਹਿਰਦੇ ਵਿੱਚੋਂ ਪ੍ਰਗਟ ਹੁੰਦਾ ਹੈ ਗਿਆਨ, ਤੇ ਜਿਹਨੂੰ ਹੁੰਦਾ ਉਹਦੀ ਚਿੰਤਾ ਮਿਟਦੀ ਹੈ। ਜਿਹੜੀ ਚਿੰਤਾ ਮਿਟ ਗਈ ਤਾਂ ਉਹਦਾ ਹੰਕਾਰ ਮਿਟ ਜਾਂਦਾ ਹੈਗਾ। ਤੇ ਇਹ ਜਿਹੜਾ ਹੰਕਾਰ ਹੈਗਾ, ਹੰਕਾਰ ਕਿੱਥੋਂ ਪੈਦਾ ਹੁੰਦਾ ਹੈਗਾ? ਅੱਜ ਇਹ ਸਮਝਣਾ ਹੈ ਕਿ ਹੰਕਾਰ ਜਿਹੜਾ, ਹੰਕਾਰ ਦੀ ਜੜ ਕੀ ਹੈ? ਹੰਕਾਰ ਦੀ ਜਿਹੜੀ ਜੜ ਹੈਗੀ ਆ ਉਹ ਭਰਮ ਹੈਗਾ। ਹੁਣ ਭਰਮ ਦੇ ਕਰਕੇ ਜਿਹੜਾ ਇਹ ਹੰਕਾਰ ਹੈਗਾ। ਹੁਣ ਸਭ ਤੋਂ ਪਹਿਲਾਂ ਜਿਹੜੀ ਇਹਦੀ ਗੁਰਬਾਣੀ ਦਾ ਭਾਸ਼ਾ ਹੈ ਉਹ ਸਮਝਦੇ ਹੈਗੇ ਕਿ ਗੁਰਬਾਣੀ ਵਿੱਚ ਖੋਟਾ ਕਿਹਨੂੰ ਤੇ ਖਰਾ ਕਿਹਨੂੰ ਮੰਨਦੀ ਹੈ, ਅੰਨਾ ਕਿਹਨੂੰ ਮੰਨਦੀ ਹੈ ਤੇ ਪਾਰਖੂ ਕਿਹਨੂੰ ਮੰਨਦੀ ਹੈਗੀ ਆ, ਸੁੱਤਾ ਕਿਹਨੂੰ ਮੰਨਦੀ ਤੇ ਜਾਗਦਾ ਕਿਹਨੂੰ ਮੰਨਦੀ ਹੈ, ਮੂਆ ਕਿਹਨੂੰ ਕਹਿੰਦੀ ਹੈ ਤੇ ਮੂਏ ਕਿਹਨੂੰ, ਮੂਏ ਨੂੰ ਰੋਂਦੇ ਨਹੀਂ ਹੈਗੇ ਉਹਨੂੰ ਕੀ ਕਹਿੰਦੇ ਹਨ। ਖੋਟੇ ਕੋ ਖਰਾ ਕਹੇ, ਖਰੇ ਸਾਰ ਨਾ ਜਾਣੇ, ਅੰਧੇ ਕਾ ਨੌ ਪਾਰਖੂ, ਕਲੀ ਕਾਲ ਵਡਾਣੇ। ਸੂਤੇ ਕੋ ਜਾਗਤ ਕਹੇ, ਜਾਗਤ ਕੋ ਸੂਤਾ, ਜੀਵਤ ਕੋ ਮੂਆ ਕਹੇ, ਮੂਏ ਨਹੀਂ ਰੋਤਾ। ਹੁਣ ਸਭ ਤੋਂ ਵੱਡੀ ਜਿਹੜੀ ਭਗਤਾਂ ਤੇ ਸਾਰੀਆਂ ਜੋੜਨ ਆਇਆ ਰਾਸ। ਭਗਤ ਜਿਹੜੀ ਗੱਲ ਸੱਚ ਦੀ ਕਰਦੇ ਹੁੰਦੇ ਹਨ ਤੇ ਜਿਹੜੇ ਸੰਸਾਰੀ ਉਹਨੂੰ ਸੰਸਾਰ ਵਿੱਚ ਵਸਾ ਦਿੰਦੇ ਹਨ। ਹੁਣ ਖੋਟਾ ਗੁਰਬਾਣੀ ਅਨੁਸਾਰ ਖੋਟਾ ਉਹ ਹੈਗਾ ਜਿਹਨੂੰ ਸੱਚ ਦਾ ਗਿਆਨ ਨਹੀਂ ਹੈਗਾ, ਉਹਨੂੰ ਖੋਟਾ ਕਹਿੰਦੀ ਗੁਰਬਾਣੀ। ਹੁਣ ਸੰਸਾਰ ਦੇ ਵਿੱਚ ਖੋਟਾ ਉਹ ਹੈ ਜਿਹੜਾ ਕੋਈ ਕੰਮਕਾਰ ਨਹੀਂ ਕਰਦਾ, ਜਿਹੜਾ ਪੈਸੇ ਨਹੀਂ ਬਣਾਉਂਦਾ, ਉਹਨੂੰ ਖੋਟਾ ਕਹਿੰਦੇ ਹਨ। ਤੇ ਜਿਹੜਾ ਕੋਈ ਕਮਾਈ ਕਰਦਾ ਹੈ, ਆਪਣਾ ਜੀਵਨ ਬਿਤਾਉਂਦਾ ਹੈ, ਨਿਰਵਾਹ ਕਰਦਾ ਹੈ, ਉਹਨੂੰ ਖਰਾ ਕਹਿੰਦੇ ਹੈ। ਹੁਣ ਇਹਦਾ ਮਤਲਬ ਇਹ ਨਹੀਂ ਕਿ ਗੁਰਬਾਣੀ ਜਿਹੜੀ ਇਹ ਸੰਸਾਰੀ ਜਿਹੜਾ ਕੰਮਕਾਰ ਕਰਨ ਤੋਂ ਮਨਾ ਕਰਦੀ ਹੈ। ਗੁਰਬਾਣੀ ਸਿਰਫ ਇਹ ਦੱਸ ਰਹੀ ਹੈ ਕਿ ਗੁਰਮੁਖਾਂ ਦੀ ਭਾਸ਼ਾ ਵਿੱਚ ਖੋਟਾ ਕੌਣ ਹੈ ਤੇ ਖਰਾ ਕੌਣ ਹੈਗਾ। ਅੰਧੇ ਕਾ ਨਾਉ ਪਾਰਖੂ, ਕਲੀ ਕਾਲ ਵਡਾਣੇ। ਹੁਣ ਅੰਧਾ ਗੁਰਬਾਣੀ ਵਿੱਚ ਕਹਿੰਦੇ ਅੰਧੇ ਇਹ ਨਾ ਆਖੀਨ, ਜਿਨ ਮੁਖ ਲੋਇ ਨਾਹੀ, ਅੰਧੇ ਸਈ ਨਾਨਕਾ, ਜੇ ਖਸਮੋ ਕੁੱਥੇ ਜਾਏ। ਹੁਣ ਅੰਧਾ ਇਹ ਨਹੀਂ ਹੈਗਾ ਜਿਹੜਾ ਜਿਹਨੂੰ ਦਿਖਾਈ ਨਹੀਂ ਦਿੰਦਾ। ਪਰ ਸੰਸਾਰ ਵਿੱਚ ਇੱਥੇ ਜਿਹੜੇ ਅਗਿਆਨੀ ਹੈਗੇ, ਜਿਹੜੇ ਭਰਮ ਦਾ ਪ੍ਰਚਾਰ ਕਰਦੇ, ਉਹਨੂੰ ਪਾਰਖੂ ਮੰਨਦੇ ਹੋਣ। ਹੁਣ ਇਹ ਤਾਂ ਤੁਸੀਂ ਸਾਰੇ ਅੱਖਾਂ ਨਾਲ ਦੇਖਿਆ ਹੋਏਗਾ ਸੰਸਾਰ ਦੇ ਵਿੱਚ ਕਿ ਜਿੰਨੇ ਵੀ ਸੰਤ ਹਨ, ਜਿੰਨੇ ਵੀ ਵਿਦਵਾਨ ਹਨ, ਉਹਨੂੰ ਗੁਰਬਾਣੀ ਅੰਧੇ ਮੰਨਦੀ ਹੈ। ਹੁਣ ਅੰਧੇ ਕਿਉਂ ਮੰਨਦੀ ਹੈ? ਕਿਉਂਕਿ ਉਹਨਾਂ ਨੇ ਹੁਕਮ ਨੂੰ ਪਛਾਣਿਆ ਨਹੀਂ ਹੈਗਾ। ਪਰ ਸੰਸਾਰੀ ਉਹਨਾਂ ਨੂੰ ਪਾਰਖੂ ਮੰਨਦੀ ਹੈ, ਕਲੀ ਕਾਲ ਵਡਾਣੇ। ਹੁਣ ਇਹ ਹੀ ਕਲਪਨਾ ਦਾ ਕਾਲ ਹੈ, ਇਹ ਹੀ ਕਲਯੁਗ ਹੈਗਾ, ਤੇ ਇਹ ਸਾਰਾ ਕੁਝ ਜੋ ਆਪਾਂ ਨੂੰ ਅੱਖਾਂ ਨਾਲ ਦਿਸਦਾ ਹੈਗਾ, ਇਹਨੂੰ ਗੁਰਬਾਣੀ ਮਾਇਆ ਮੰਨਦੀ ਹੈਗੀ ਆ। ਜੋ ਕੁਛ ਦ੍ਰਿਸ਼ਟੀ ਅਗੋਚਰ ਆਵਤ, ਤਾਕੋ ਮਨ ਮਾਇਆ ਠਹਿਰਾਵਤ। ਕਹਿੰਦੇ ਜਿਹੜਾ ਕੁਝ ਵੀ ਅੱਖਾਂ ਦੇ ਨਾਲ ਦਿਸਦਾ ਹੈਗਾ ਇਹ ਮਾਇਆ ਹੈਗੀ ਆ। ਪਰ ਇਹ ਮਾਇਆ ਦੇ ਵਿੱਚ ਹੀ ਸਾਰਾ ਕੁਝ ਫਿਕਸ ਕਰੀ ਜਾਂਦੇ ਹੈਗੇ, ਅਰਥ ਸਾਰੇ ਮਾਇਆ ਵਿੱਚ ਹੀ ਕੀਤੇ ਹਨ। ਤਾਂ ਫਿਰ ਉਹਦੇ ਵਿੱਚ ਸਾਰ ਤੱਤ ਤਾਂ ਰਹਿਣਾ ਹੀ ਨਹੀਂ ਸੀਗਾ। ਸਾਰ ਤੱਤ ਇਸ ਕਰਕੇ ਨਹੀਂ ਹੈ ਕਿਉਂਕਿ ਜਿਹੜੇ ਆਪਣੇ ਅਰਥ ਹੈਗੇ ਜਿੰਨੇ ਵੀ ਟੀਕਿਆਂ ਵਿੱਚ ਕੀਤੇ ਹੈ ਜਾਂ ਵਿਦਵਾਨਾਂ ਨੇ ਕੀਤੇ ਹੈ, ਉਹਨਾਂ ਸਾਰਿਆਂ ਦੇ ਵਿੱਚ ਅਗਿਆਨਤਾ ਹੀ ਹੈ। ਬਾਪੂ ਧਰਮ ਸਿੰਘ ਨੂੰ ਛੱਡ ਕੇ ਬਾਕੀ ਜਿੰਨਿਆਂ ਨੇ ਵੀ ਅਰਥ ਕੀਤੇ ਹੈਗੇ ਉਹ ਸਾਰੇ ਹੀ ਭਰਮ ਦੇ ਆਂਡੇ ਵਿੱਚ ਜਿਹੜੇ ਬੰਦ ਹੈਗੇ ਆ ਉਹਨਾਂ ਨੇ ਕੀਤੇ ਹੈਗੇ ਆ। ਇਸੇ ਕਰਕੇ ਗੁਰਬਾਣੀ ਅੱਗੇ ਵਚਨ ਆਉਂਦਾ ਹੈ, ਸੂਤੇ ਕੋ ਜਾਗਤ ਕਹੇ, ਜਾਗਤ ਕੋ ਸੂਤਾ, ਜੀਵਤ ਕੋ ਮੂਆ ਕਹੇ, ਮੂਏ ਨਹੀਂ ਰੋਤੇ। ਹੁਣ ਗੁਰਬਾਣੀ ਕਹਿੰਦੀ ਆ
ਜਿਹੜਾ ਅੰਦਰ ਜਾਗਦਾ ਹੈ, ਸਤਿਗੁਰ ਜਾਗਤਾ ਹੈ ਦੇਉ ਭੁੱਲੀ ਮਾਲਨੀ ਹੈ ਇਹ। ਹੁਣ ਇਹ ਜਿਹੜੀ ਬੁੱਧੀ ਭੁੱਲੀ ਹੋਈ ਹੈ, ਅੰਦਰ ਜਿਹੜਾ ਜਾਗਦਾ ਉਹਨੂੰ ਤਾਂ ਪਛਾਣਦੀ ਨਹੀਂ ਹੈ। ਤਾਂ ਕਾ ਧਿਆਨ ਪ੍ਰਮਾਨ ਹੀ ਇਵੇਂ ਜੋ ਕਿ ਅਬ ਹੈ ਔਰ ਆਗੇ ਵੀ ਹਵਾ ਹੈ। ਹੁਣ ਕਹਿੰਦੇ ਉਹਦਾ ਧਿਆਨ ਧਰ, ਉਹ ਜਿਹੜਾ ਤੇਰੇ ਅੰਦਰ ਹੈ ਹੁਣ ਵੀ ਹੈ ਔਰ ਸਰੀਰ ਛੱਡਣ ਤੋਂ ਬਾਅਦ ਵਿੱਚ ਵੀ ਹੋਣਾ ਹੈ। ਉਹ ਜਿਹੜਾ ਹੁਕਮ ਹੈ ਜਾਂ ਆਪਣਾ ਮੂਲ ਹੈ ਕਿ ਉਹ ਹੁਕਮ ਨਾਲ ਜੁੜਿਆ ਹੈ, ਉਹ ਹਮੇਸ਼ਾ ਰਹਿੰਦਾ, ਉਹ ਵਿਨਾਸ਼ੀ ਹੈ। ਪਰ ਆਪਾਂ ਜਿਹੜਾ ਨਾਸ਼ ਹੋਣ ਵਾਲਾ ਹੈਗਾ, ਜਿਹੜਾ ਸੰਸਾਰੀ ਗਿਆਨ ਹੈ, ਉਹਦੇ ਨਾਲ ਜੁੜੇ ਹਾਂ। ਇਸ ਕਰਕੇ ਆਪਾਂ ਜਿਹੜਾ ਸੁੱਤਾ ਪਿਆ ਹੈਗਾ, ਹੁਣ ਆਪਾਂ ਸਵੇਰ ਨੂੰ ਉੱਠਣ ਨੂੰ ਜਾਗਣਾ ਕਹਿੰਦੇ ਹਨ। ਤੇ ਇਹ ਜਿਹੜਾ ਜਾਗਣਾ ਗੁਰਬਾਣੀ ਅਨੁਸਾਰ ਇਹ ਜਾਗਣਾ ਨਹੀਂ ਹੈ। ਗੁਰਬਾਣੀ ਅਨੁਸਾਰ ਮਨ ਸੋਇਆ ਮਾਇਆ ਵਿਸਮਾਦ, ਇਸ ਗ੍ਰਹਿ ਮੈਂ ਜੋ ਜਾਗਤ ਰਹੇ ਸਾਬਤ ਵਸਤ ਆਪਣੀ ਰਹੇ। ਹੁਣ ਜਿੰਨਾ ਚਿਰ ਮਨ ਜਿਹੜਾ ਹੈਗਾ ਮਾਇਆ ਦੀਆਂ ਛਾਵਾਂ ਪਿੱਛੇ ਲੱਗਿਆ ਹੈ, ਸੁੱਤਾ ਪਿਆ ਹੈਗਾ, ਤੇ ਇਹ ਸੁੱਤੇ ਨੂੰ ਆਪਾਂ ਜਾਗਦਾ ਮੰਨਦੇ ਹਾਂ। ਇਸੇ ਕਰਕੇ ਆਪਾਂ ਗੁਰਬਾਣੀ ਦੇ ਜਦੋਂ ਅਰਥ ਕਰਾਂਗੇ ਤਾਂ ਉਹ ਸੰਸਾਰੀ ਭਾਸ਼ਾ ਨਾਲ ਕਰਾਂਗੇ ਤਾਂ ਇਹਦੇ ਵਿੱਚੋਂ ਜਿਹੜਾ ਤੱਤ ਗਿਆਨ ਉਹ ਨਹੀਂ ਮਿਲਦਾ ਹੈਗਾ। ਜੀਵਤ ਕੋ ਮੂਆ ਕਹੇ ਮੂਏ ਨਹੀਂ ਰੋਤੇ। ਹੁਣ ਜਦੋਂ ਕੋਈ ਮਰਦਾ ਹੈ ਤੇ ਉਹਨੂੰ ਆਪਾਂ ਸਾਰੇ ਰੋਂਦੇ ਆ, ਪਰ ਅਸਲ ਵਿੱਚ ਉਹ ਤਾਂ ਅਜੇ ਵੀ ਜਿਉਂਦਾ ਹੈਗਾ, ਉਹਨੇ ਸਿਰਫ ਸਰੀਰ ਛੱਡਿਆ ਹੈ, ਉਹਨੇ ਕੱਪੜਾ ਬਦਲਿਆ ਹੈਗਾ। ਤੇ ਜਦੋਂ ਕੋਈ ਜਿਹੜਾ ਗੁਰਬਾਣੀ ਅਨੁਸਾਰ ਆਪਣੀ ਮਨ ਦੀਆਂ ਇਛਾਵਾਂ ਨੂੰ ਤਿਆਗ ਦਿੰਦਾ ਹੈ, ਬਾਹਰਮੁਖੀ ਤੋਂ ਅੰਤਰਮੁਖ ਧਿਆਨ ਕਰ ਲੈਂਦਾ ਹੈ, ਉਹਨੂੰ ਜਿਉਂਦਾ ਆਖਦੀ ਹੈ। ਪਰ ਉਹ ਜਦੋਂ ਕਿਸੇ ਦਾ ਮਨ ਮਰ ਜਾਂਦਾ ਹੈ, ਉਹਨੂੰ ਤਾਂ ਕੋਈ ਰੋਂਦਾ ਨਹੀਂ, ਕਿਉਂਕਿ ਜਿਹੜੇ ਸੰਸਾਰੀ ਹਨ ਉਹ ਤਾਂ ਸਰੀਰ ਨੂੰ ਦੇਖਦੇ ਹਨ, ਉਹਨਾਂ ਨੂੰ ਕੀ ਪਤਾ ਕਿਸੇ ਨੇ ਆਪਣਾ ਮਨ ਬਦਲ ਲਿਆ ਹੈ। ਇਸੇ ਕਰਕੇ ਜਿਹੜਾ ਭਗਤ ਨਾਮਦੇਵ ਦਾ ਹੈ, ਜਿਉਂ ਜਿਉਂ ਨਾਮਾ ਹਰ ਗੁਣ ਉਚਰੇ ਭਗਤ ਜਨਾਂ ਕਾ ਦੇਹਰਾ ਫਿਰੇ, ਇਹਨੇ ਦੇਵਰਾ ਬਾਹਰ ਬਣਾ ਲਿਆ, ਉਹ ਅੰਦਰਲੇ ਦੇਵਰੇ ਦੀ ਗੱਲ ਕਰੀ ਜਾਂਦਾ ਹੈਗਾ। ਇਸ ਕਰਕੇ ਜਿਹੜੀ ਭਾਸ਼ਾ ਹੈਗੀ ਆ, ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਹੁਣ ਜਿਹੜਾ ਜਨਮ ਦਾ ਕਾਰਨ ਹੈਗਾ, ਜਨਮ ਦਾ ਕਾਰਨ ਭਰਮ ਹੈ, ਨਾ ਕਿ ਕਰਮ ਹੈਗਾ। ਗੁਰਬਾਣੀ ਦਾ ਬਚਨ ਹੈ, ਮੈਂ ਦੂਧ ਲਿਖਾਇਆ ਖਸ ਮੈਂ ਕਹਿ ਦਰ ਜਾਈ। ਜਦੋਂ ਸੱਚਖੰਡ ਨਾਲ ਇਸ ਜੀਵ ਦਾ ਵਿਰੋਧ ਹੋ ਜਾਂਦਾ ਹੈਗਾ ਤੇ ਫਿਰ ਇਹਨੂੰ ਮਹਿਦੂਦ ਕੀਤਾ ਜਾਂਦਾ। ਮਹਿਦੂਦ ਦਾ ਮਤਲਬ ਹੁੰਦਾ ਇਹਦਾ ਜਿਹੜਾ ਦਾਇਰਾ ਉਹ ਛੋਟਾ ਕੀਤਾ ਗਿਆ ਹੈਗਾ, ਇਹਦੀ ਜਿਹੜੀ ਬੁੱਧੀ ਦੀ ਸੋਚ ਹੈਗੀ ਛੋਟੀ ਕੀਤੀ ਗਈ। ਜਿਵੇਂ ਇੱਕ ਘਰ ਵਿੱਚ ਦੋ ਬੰਦੇ ਰਹਿੰਦੇ ਹਨ, ਦੋ ਭਰਾ ਹੀ ਰਹਿੰਦੇ ਹਨ, ਤੇ ਉਹਨਾਂ ਕੋਲ ਘਰ ਇੱਕ ਕਾਫੀ ਵੱਡਾ ਹੈ, ਪਰ ਜਦੋਂ ਉਹਨਾਂ ਦਾ ਆਪਸ ਵਿੱਚ ਮਤਭੇਦ ਪੈਦਾ ਹੋ ਜਾਣ ਤਾਂ ਗੱਭੇ ਲਕੀਰ ਵਾ ਕੇ ਉਹ ਅੱਧਾ ਵੰਡਿਆ ਜਾਂਦਾ ਹੈ। ਇਸ ਤਰ੍ਹਾਂ ਇਹ ਦਾਲ ਹੋਇਆ ਹੈ। ਹੁਣ ਇਸ ਟਾਈਮ ਇਹ ਦਾਲ ਹੋਇਆ ਹੈ, ਦੋ ਭਾਗਾਂ ਵਿੱਚ ਵੰਡਿਆ ਹੋਇਆ ਹੈ। ਤੇ ਗੁਰਬਾਣੀ ਦਾ ਵਚਨ ਹੈ, ਸੰਜੋਗ ਵਿਜੋਗ ਧੁਰੋਂ ਹੀ ਹੁਆ ਪਾਂਚ ਧਾਤ ਕਰ ਪੁਤਲਾ ਕੀਆ। ਹੁਣ ਕਹਿੰਦੇ ਸੰਜੋਗ ਵਿਜੋਗ ਧੁਰ ਤੋਂ ਹੀ ਹੋਇਆ ਹੈਗਾ। ਹੁਣ ਪੰਜ ਧਾਤ ਜਿਹੜੇ ਪੰਜ ਤੱਤ ਹੈਗੇ ਆ, ਉਹਨਾਂ ਦਾ ਇਹ ਪੁਤਲਾ ਬਣਿਆ ਹੈ ਤੇ ਜਿਹੜੀ ਜੋਤ ਇਹਦੇ ਵਿੱਚ ਸਮੋਈ ਹੋਈ ਹੈਗੀ ਆ। ਹੁਣ ਸੰਜੋਗ ਕੀ ਹੁੰਦਾ ਤੇ ਵਿਜੋਗ ਕੀ ਹੁੰਦਾ ਹੈਗਾ। ਸੰਜੋਗ ਆਪਾਂ ਜਦੋਂ ਹੁਕਮ ਵਿੱਚ ਚੱਲਦੇ ਹਾਂ ਤਾਂ ਆਪਣਾ ਜਿਹੜਾ ਸੱਚ ਦੇ ਨਾਲ ਜੋਗ ਹੈਗਾ। ਵਿਜੋਗ ਜਿਹੜਾ ਹੈਗਾ ਜਦੋਂ ਆਪਾਂ ਸੱਚ ਦਾ ਵਿਰੋਧ ਕਰ ਦਿੱਤਾ, ਆਪਾਂ ਸੱਚ ਨੂੰ ਤਿਆਗ ਦਿੱਤਾ, ਮਾਇਆ ਵਿੱਚ ਧਿਆਨ ਚਲਾ ਗਿਆ ਤਾਂ ਵਿਜੋਗ ਹੋ ਗਿਆ। ਹੁਣ ਜਦੋਂ ਪਹਿਲਾਂ ਮਹਿਦੂਦ ਲਿਖਾਇਆ ਉਦੋਂ ਇਹਦੇ ਅੰਦਰ ਜਿਹੜਾ ਵਿਜੋਗ ਪੈਦਾ ਹੋਇਆ, ਇਹਦਾ ਹੁਕਮ ਨਾਲ ਵਿਰੋਧ ਪੈਦਾ ਹੋਇਆ, ਉਹਦੇ ਕਰਕੇ ਇਹਦਾ ਜਨਮ ਹੋਇਆ। ਤੇ ਇਸ ਕਰਕੇ ਫਿਰ ਇਹਨੂੰ ਪੰਜ ਤੱਤ ਦੇ ਨਾਲ ਜੋੜ ਕੇ ਇਹ ਪੁਤਲਾ ਬਣਿਆ ਹੈ। ਇਸ ਕਰਕੇ ਹੁਣ ਮਾਟੀ ਕਾ ਪੁੱਤਰਾ ਕੈਸੇ ਨਚਤ ਹੈ, ਦੇਖੇ ਸੁਣੇ ਬੋਲੇ ਦੌੜਿਓ ਫਿਰਦਾ ਹੈ। ਦੌੜਾ ਭੱਜਾ ਫਿਰਦਾ ਹੈ ਜਿੰਨਾ ਚਿਰ ਇਹਦੇ ਵਿੱਚ ਜੋਤ ਹੈ, ਆਤਮਾ ਹੈ, ਬੁੱਧੀ ਹੈ, ਅਕਲ ਹੈ। ਰੇ ਨਰ ਗਰਭ ਕੁੰਡਲ ਜਬ ਆਸ਼ਤ ਉਰਦ ਧਿਆਨ ਤਪ ਲਾਗਾ। ਹੁਣ ਜਿੰਨਾ ਚਿਰ ਇਹ ਗਰਭ ਦੇ ਵਿੱਚ ਸੀ ਤਾਂ ਇਹ ਉਰਦ ਤਪ ਕਰਦਾ, ਸਰੀਰ ਨਾਲ ਜੋੜਨ ਦਾ ਇਹ ਤਪ ਕਰ ਰਿਹਾ ਸੀ, ਜੋੜਨ ਦੀ ਸੋਝੀ ਲੈ ਰਿਹਾ ਸੀ ਕਿ ਕਿਵੇਂ ਜੋੜਨਾ ਹੈਗਾ। ਪਰ ਜਦੋਂ ਗਰਭ ਵਿੱਚੋਂ ਨਿਕਲ ਆਇਆ, ਵਿੱਚੋਂ ਗਰਭੇ ਨਿਕਲ ਆਇਆ, ਖਸਮ ਬਸਾਰ ਦੁਨੀ ਚਿਤ ਲਾਇਆ, ਆਵੈ ਜਾਏ ਭਵਾਈਐ ਜੋਨੀ, ਰਹਿਣ ਨ ਕਿਤਹੀ ਥਾਏ ਪਿਆ। ਹੁਣ ਜਦੋਂ ਇਹ ਗਰਭ ਵਿੱਚੋਂ ਨਿਕਲ ਆਇਆ ਤੇ ਇਹਨੇ ਖਸਮ ਨੂੰ ਵਸਾਰ ਦਿੱਤਾ, ਹੁਕਮ ਨੂੰ ਵਸਾਰ ਦਿੱਤਾ, ਦੁਨੀਆ ਨਾਲ ਇਹਦਾ ਚਿੱਤ ਲੱਗਿਆ ਹੋਇਆ ਹੈ। ਇਹ ਚਿੱਤ ਲੱਗਿਆ ਹੋਣ ਕਰਕੇ ਆਵੈ ਜਾਵੇ ਭਵਾਈਐ ਜੋਨੀ, ਇਹ ਆਉਂਦਾ ਹੈ ਜਾਂਦਾ ਹੈ ਤੇ ਜੂਨਾਂ ਵਿੱਚ ਘੁੰਮਦਾ ਹੈ ਤੇ ਇਹਨੂੰ ਕਿਤੇ ਵੀ ਰਹਿਣ ਦਾ ਠਿਕਾਣਾ ਨਹੀਂ ਮਿਲਦਾ। ਠਿਕਾਣਾ ਉਦੋਂ ਮਿਲਣਾ ਜਦੋਂ ਸੱਚ ਦਾ ਗਿਆਨ ਹੋਣਾ ਹੈ। ਜਿੰਨਾ ਚਿਰ ਆਪਣੇ ਆਪ ਨੂੰ ਇਹ ਸਰੀਰ ਸਮਝਦਾ ਹੈ, ਉਹਨਾਂ ਚਿਰ ਇਹ ਬਾਹਰ ਜਿੰਨੇ ਵੀ ਆਪਣੇ ਰਿਸ਼ਤੇਦਾਰ ਭੈਣ ਭਾਈ ਸਾਰਾ ਕੁਛ ਹੈ, ਉਹਨਾਂ ਦੀ ਸੋਝੀ ਨਹੀਂ ਲੈਂਦਾ, ਉਹਨਾਂ ਦਾ ਗਿਆਨ ਨਹੀਂ ਲੈਂਦਾ ਕਿ ਸਾਰੇ ਆਪਾਂ ਜੋਤ ਸਰੂਪ ਹੀ ਹੈਗੇ ਹਾਂ।
ਸਰੀਰ ਆਪਾਂ ਨੂੰ ਮਿਲਿਆ ਸੱਚ ਨੂੰ ਸਮਝਣ ਦੇ ਲਈ, ਸੱਚ ਆਪਾਂ ਸਮਝ ਨਹੀਂ ਰਹੇ ਤਾਂ ਇਸੇ ਕਰਕੇ ਮੁੜ-ਮੁੜ ਜੂਨਾਂ ਵਿੱਚ ਭੱਜੇ ਫਿਰਦੇ ਆ। ਤੇ ਇਹ ਨਹੀਂ ਹੈ ਕਿ ਜਿਹੜਾ ਜੂਨ ਵਿੱਚ ਜਾਂ ਰੀਕਾਰਨੇਸ਼ਨ ਨਹੀਂ ਹੈ। ਰੀਕਾਰਨੇਸ਼ਨ ਹੈ ਜਿਹੜਾ ਮੁਕਤ ਹੋ ਜਾਂਦਾ ਹੈ, ਜਿਹਨੂੰ ਸੱਚ ਦੀ ਸਮਝ ਆ ਜਾਂਦੀ ਹੈ ਗਿਆ, ਉਹ ਸਰੀਰਾਂ ਤੋਂ ਉੱਪਰ ਉੱਠ ਜਾਂਦਾ ਹੈ। ਪਰ ਜਿੰਨਾ ਚਿਰ ਤਾਂ ਭਰਮ ਦੇ ਆਂਡੇ ਵਿੱਚ ਵੱਜਾ ਹੈ ਜਾਂ ਭਰਮ ਦੇ ਆਂਡੇ ਵਿੱਚ ਹੈ, ਉਹਨਾਂ ਚਿਰ ਇਹਨੂੰ ਜਨਮ ਲੈਣਾ ਹੀ ਪੈਂਦਾ ਹੈ। ਗੁਰਬਾਣੀ ਦਾ ਬਚਨ ਹੈ, ਐਸੇ ਗ੍ਰਹਿ ਹਮ ਬਹੁਤ ਬਸਾਏ ਜਬ ਹਮ ਰਾਮ ਗਰਭ ਹੋਏ ਆਏ। ਹੁਣ ਜਿਹੜਾ ਰਾਮ ਦਾ ਗਰਭ ਆ, ਰਾਮ ਦੇ ਗਰਭ ਵਿੱਚ ਤਿੰਨੇ ਲੋਕ ਆ ਜਾਂਦੇ ਹੈਗੇ ਆ, ਤ੍ਰੇਤਾ ਦੁਆਪਰ ਕਲਯੁਗ। ਪਰ ਜਿਹੜਾ ਚੌਥੇ 'ਚ ਜਾਂਦਾ ਹੈਗਾ ਉਹਨੂੰ ਇਹਨਾਂ ਦੀ ਸੋਝੀ ਹੁੰਦੀ ਹੈ। ਬਾਕੀ ਸਾਰੇ ਭਰਮ ਦੇ ਆਂਡੇ ਵਿੱਚ ਬੰਦ ਹੋਣ ਕਰਕੇ ਕੋਈ ਚੰਦ ਤੇ ਜਾਣ ਦੀ ਗੱਲ ਕਰਦਾ, ਕੋਈ ਸੂਰਜ ਤੇ ਜਾਣ ਦੀ ਗੱਲ ਕਰਦਾ ਹੈ, ਕਰਮ ਦੀ ਗੱਲ ਕਰਦਾ ਹੈ ਕਿ ਕਰਮਾਂ ਦੇ ਕਰਕੇ ਆਪਾਂ ਵਿਛੜੇ ਹੋਏ ਹਾਂ ਤੇ ਕਿਰਤ ਕਰੋ ਵੰਡ ਛਕੋ ਨਾਮ ਜਪੋ। ਨਾਮ ਦੀ ਤਾਂ ਸਮਝ ਹੀ ਨਹੀਂ ਹੈਗੀ। ਤੇ ਭਰਮ ਦੇ ਆਂਡੇ ਵਿੱਚ ਜਦੋਂ ਫੂਟੋ ਅੰਡਾ ਭਰਮ ਕਾ ਮਨੇ ਭਇਆ ਪ੍ਰਗਾਸਾ, ਗੁਰ ਕਾਟੀ ਪੇਰੀ ਪਗੇ ਤੇ ਕੀਨੀ ਬੰਦ ਖਲਾਸਾ। ਜਦੋਂ ਭਰਮ ਦਾ ਅੰਡਾ ਫੁੱਟਦਾ ਹੈ, ਇਹ ਤਿੰਨ ਲੋਕਾਂ ਦੀ ਸਮਝ ਪੈਂਦੀ ਹੈ, ਫਿਰ ਜਾ ਕੇ ਚੌਥੇ ਪਦ ਦੀ ਗੱਲ ਦੀ ਸਮਝ ਆਉਂਦੀ ਹੈ। ਪਰ ਜਿੰਨਾ ਚਿਰ ਆਪਾਂ ਭਰਮ ਦੇ ਆਂਡੇ ਵਿੱਚ ਬੰਦ ਆ, ਉਹਨਾਂ ਚਿਰ ਆਪਾਂ ਨੂੰ ਉਹਦਾ ਸਮਝ ਨਹੀਂ ਹੈ। ਪਰ ਰਾਮ ਗਰਭ ਹੈ, ਉਹਦੇ ਵਿੱਚ ਤਿੰਨੇ ਲੋਕ ਬੰਦ ਹਨ। ਤਿੰਨ ਲੋਕ ਬੰਦ, ਉਹਨਾਂ ਵਿੱਚ ਤਿੰਨ ਲੋਕ ਦੀ ਸੋਝੀ ਜਿਹੜਾ ਰਹਿੰਦਾ ਉਹ ਇੱਥੋਂ ਬਾਹਰ ਨਿਕਲਦਾ ਹੈ। ਬਾਕੀ ਸਾਰੇ ਉਹਦੇ ਵਿੱਚ ਦੀਆਂ ਗੱਲਾਂ ਕਰੀ ਜਾਂਦੇ, ਇਸੇ ਕਰਕੇ ਉਹਨਾਂ ਨੂੰ ਪ੍ਰਕਾਸ਼ ਦਿਸਦਾ ਹੈ। ਕੋਈ ਕਹਿੰਦਾ ਮੈਨੂੰ ਫਲਾਣੇ ਗੁਰੂ ਦੇ ਦਰਸ਼ਨ ਹੋਏ ਆ, ਕਿਸੇ ਨੂੰ ਕਿਸੇ ਦੇ ਹੁੰਦੇ ਆ, ਕਿਸੇ ਨੂੰ ਕੁਛ ਦੇ ਹੁੰਦੇ ਆ। ਪਰ ਉਹ ਤਾਂ ਮਾਇਆ ਦਾ ਇਲੂਜ਼ਨ ਹੈਗਾ। ਮਾਇਆ ਦੇ ਕਰਕੇ ਉਹ ਚੀਜ਼ਾਂ ਨਜ਼ਰ ਆਉਂਦੀਆਂ, ਕਿਉਂਕਿ ਮਨ ਜਿਹੜਾ ਹੈਗਾ, ਜਿਹੜਾ ਸੱਚ ਆ, ਮਨ ਦੀ ਦ੍ਰਿਸ਼ਟੀ ਤੋਂ ਪਰੇ ਹੈ, ਆਪਣੀ ਬੁੱਧੀ ਦੀ ਅਕਲ ਤੋਂ ਪਰੇ ਦੀ ਗੱਲ ਹੈ। ਉਹ ਤਾਂ ਸਮਝ ਆਉਣੀ ਜੇ ਹੁਕਮ ਨਾਲ ਜੁੜੇਗਾ। ਹੁਕਮ ਨਾਲ ਤਾਂ ਕੋਈ ਜੁੜਿਆ ਨਹੀਂ ਹੈਗਾ, ਤੇ ਜਿਹੜਾ ਜੁੜਿਆ ਹੋਊਗਾ ਉਹਨੂੰ ਹੀ ਸਮਝ ਆਏਗੀ। ਹੁਣ ਇਹ ਗੱਲਾਂ ਜਿਹੜੀਆਂ ਕਰਦੇ ਹਨ ਗਾਂਹ ਜਾਣ ਦੀਆਂ ਕਿ ਸਰੀਰ ਤੋਂ ਬਾਹਰ ਨਿਕਲ ਜਾਈਦਾ, ਇਹ ਸਾਰਾ ਕੁਝ ਜੋ ਕੁਝ ਵੀ ਹੈਗਾ ਇਹ ਸਭ ਝੂਠ ਹੈਗਾ। ਆਖਿਓ ਉਹਦੇ ਵਿੱਚ ਪ੍ਰੋਬਲਮ ਇਹ ਆਉਂਦੀ ਹੈ ਕਿ ਆਮ ਜਿਹੜਾ ਜਗਿਆਸੂ ਹੈ ਜਾਂ ਜਿਹੜੀ ਸੰਗਤ ਹੈਗੀ ਆ, ਉਹਨਾਂ ਨੇ ਗੁਰਬਾਣੀ ਦੀ ਬਾਹਲੀ ਖੋਜ ਨਹੀਂ ਕੀਤੀ ਹੁੰਦੀ, ਤੇ ਜੋ ਕੋਈ ਕਹਿੰਦਾ ਹੈ ਉਹਨੂੰ ਮੰਨੀ ਜਾਂਦੇ ਹਨ। ਤਿਸਨਾ ਅੰਦਰ ਅਗਨ ਹੈ, ਨਹਿ ਤਿਪਤੇ ਭੁੱਖਾ ਤਿਹਾਇਆ, ਸਹਿਸਾ ਇਹ ਸੰਸਾਰ ਹੈ, ਮਰ ਜੰਮੇ ਆਇਆ ਜਾਇਆ। ਕਹਿੰਦੇ ਅੰਦਰ ਤ੍ਰਿਸ਼ਨਾ ਹੈਗੀ ਆ, ਮਾਇਆ ਦੀ ਤ੍ਰਿਸ਼ਨਾ ਹੈਗੀ ਆ, ਤੇ ਇਸ ਕਰਕੇ ਰੱਜਦਾ ਨਹੀਂ ਹੈ। ਨਹਿ ਤ੍ਰਿਪਤੇ ਭੁੱਖਾ ਤਿਹਾਇਆ, ਇਸ ਕਰਕੇ ਮਾਇਆ ਦੀ ਭੁੱਖ ਹੈਗੀ ਆ ਤੇ ਪਿਆਸਾ ਹੀ ਰਹਿ ਜਾਂਦਾ ਹੈਗਾ। ਚਾਸ਼ਣੀ ਜਿਹੜੀ ਹੈਗੀ ਹੈ ਨਾ, ਉਹ ਘਾਟੇ ਰਹਿ ਜਾਂਦੀ ਹੈ, ਕਿਉਂਕਿ ਸੱਚ ਦੀ ਸਮਝ ਤਾਂ ਲੈਣ ਦੀ ਕੋਸ਼ਿਸ਼ ਨਹੀਂ ਕਰਦਾ। ਇਸ ਕਰਕੇ ਸਹਿਸਾ ਇਹ ਸੰਸਾਰ ਹੈ, ਸਹਿਸੇ ਦੇ ਵਿੱਚ ਦੁਵਿਧਾ ਦੇ ਵਿੱਚ ਸੰਸਾਰ ਹੈ। ਮਰ ਜੰਮੇ ਆਇਆ ਜਾ, ਮਰਦਾ ਹੈ, ਜੰਮਦਾ ਹੈ, ਆਉਂਦਾ ਹੈ, ਫਿਰ ਚਲਾ ਜਾਂਦਾ ਹੈ। ਸਹਿਸਾ ਇਹ ਸੰਸਾਰ ਹੈ, ਸੁੱਤਿਆਂ ਰਹਿਣ ਵਿਹਾਏ, ਇੱਕ ਆਪਣੇ ਭਾਣੇ ਕੱਢ ਲੈਣ, ਆਪੇ ਲੈਣ ਮਿਲਾਏ, ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ, ਆਪ ਵਡਾਈ ਦਿੱਤੀਆਂ, ਗੁਰਮੁਖੀ ਦੇ ਬੁਝਾਏ। ਜਿਹੜਾ ਇਹ ਸੰਸਾ ਹੈਗਾ ਕਿ ਜਿਵੇਂ ਆਪਣੇ ਅੰਦਰ ਕੋਈ ਇੱਛਾ ਹੁੰਦੀ ਹੈ, ਫਿਰ ਉਹ ਇਹ ਵੀ ਨਾਲ ਫਿਕਰ ਰਹਿੰਦਾ ਪਤਾ ਨਹੀਂ ਪੂਰੀ ਹੋਣੀ ਕਿ ਨਹੀਂ ਹੋਣੀ, ਇਹਨੂੰ ਸੰਸਾ ਕਹਿੰਦੇ, ਇਹਨੂੰ ਦੁਬਿਧਾ ਕਹਿੰਦੇ ਹੈਗੇ। ਸੰਸਾ ਇਹ ਸੰਸਾਰ ਹੈ, ਇਹ ਜਿਹੜਾ ਸੰਸਾਰ ਹੈ ਇਹ ਸੰਸੇ ਦੇ ਕਰਕੇ ਹੈਗੇ, ਚਿੰਤਾ ਦੇ ਕਰਕੇ ਹੈਗੇ। ਕਿਤੇ ਸੁੱਤਿਆਂ ਦੀ ਰਾਤ ਲੰਘ ਜਾਂਦੀ ਹੈ, ਜਿਹੜਾ ਸਾਰਾ ਜੀਵਨ ਬਤੀਤ ਹੋ ਜਾਂਦਾ ਹੈ, ਜਾਂ ਆਪਾਂ ਜਾਗਦੇ ਹੀ ਨਹੀਂ ਹੈਗੇ, ਕਿਉਂਕਿ ਸਿਮਰ ਸੋਇਆ ਮਨ ਜਾਗਾ ਹੈ। ਜਿਹੜਾ ਸਿਮਰਨ ਕਰੇਗਾ, ਸਿਮਰਨ ਦਾ ਮਤਲਬ ਵਾਹਿਗੁਰੂ ਵਾਹਿਗੁਰੂ ਨਹੀਂ ਕਰੇਗਾ, ਸਿਮਰਨ ਦਾ ਮਤਲਬ ਹੈਗਾ ਜਿਹੜਾ ਆਪਣੇ ਆਪੇ ਦੀ ਖੋਜ ਕਰੇਗਾ, ਗੁਰਬਾਣੀ ਦਾ ਉਪਦੇਸ਼ ਸੁਣੂਗਾ, ਮੰਨੂਗਾ, ਉਹਦੇ ਅਨੁਸਾਰ ਚੱਲੂਗਾ, ਉਹਦੀ ਉਹ ਰਾਤ ਜਿਹੜੀ ਇਹ ਰੈਣ ਅੰਧਿਆਰੀ ਹੈਗੀ, ਅਗਿਆਨਤਾ ਵਾਲੀ ਹੈਗੀ, ਉਹ ਤੋਂ ਉਹ ਜਾਗਦਾ ਹੈਗਾ। ਇੱਕ ਆਪਣੇ ਭਾਣੇ ਕੱਢਣ, ਹੁਣ ਜਿਹੜਾ ਸੱਚ ਦੇ ਹੁਕਮ ਅਨੁਸਾਰ ਚੱਲਦਾ ਹੈ, ਭਾਣੇ ਵਿੱਚ ਚੱਲਦਾ, ਉਹਨੂੰ ਬਾਹਰ ਕੱਢਿਆ ਜਾਂਦਾ ਤੇ ਉਹਨੂੰ ਉਹਦੇ ਆਪਣੇ ਮੂਲ ਦੇ ਨਾਲ ਮਿਲਾ ਦਿੱਤਾ ਜਾਂਦਾ ਹੈ, ਉਹ ਆਪਣੇ ਮੂਲ ਨਾਲ ਮਿਲ ਜਾਂਦਾ ਹੈ ਅੰਦਰ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਹੁਣ ਉਹ ਆਪਣੇ ਆਪ ਹੀ, ਹਰੇਕ ਜਿਹੜਾ ਜੀਵ ਹੈਗਾ ਉਹ ਸੱਚ ਸਰੂਪ ਹੈਗਾ, ਉਹਨੇ ਆਪਣੇ ਮਨ ਦੇ ਵਿੱਚ ਆਪਣੇ ਅੰਦਰ ਵਾਸਾ ਕਰਨਾ ਹੈ, ਬਾਹਰਮੁਖੀ ਤੋਂ ਅੰਤਰ ਧਿਆਨ ਕਰਨਾ ਹੈ। ਆਪੇ ਹੀ ਆਪ ਮਨ ਵਸਿਆ, ਜਦੋਂ ਆਪਣਾ ਬਾਹਰਮੁਖੀ ਧਿਆਨ ਤੋਂ ਅੰਤਰਮੁਖੀ ਕਰ ਲੈਂਦੇ ਤਾਂ ਆਪਾਂ ਮਨ ਦੇ ਅੰਦਰ ਵਸ ਗਏ, ਭਾਵ ਹਿਰਦੇ ਵਿੱਚ ਵਸ ਗਏ। ਮਾਇਆ ਮੋਹ ਚੁਕਾਏ, ਪਰ ਉਦੋਂ ਮਾਇਆ ਦਾ ਮੋਹ ਜਿਹੜਾ ਉਹ ਖਤਮ ਹੋ ਜਾਂਦਾ ਹੈ। ਜੇ ਮਾਇਆ ਦਾ ਮੋਹ ਹੈ ਤੇ ਇਹ ਅੰਦਰ ਨਹੀਂ ਵਸਦਾ। ਆਪ ਵਡਾਈ ਦਿੱਤੀ ਹਨ, ਗੁਰਮੁਖੀ ਦੇ ਬੁਝਾਏ। ਜਿਹੜੇ ਗੁਰਮੁਖ ਹੁੰਦੇ ਹਨ ਉਹ ਇਹ ਚੀਜ਼ ਬੁਝਾ ਦਿੰਦੇ ਹਨ,
ਤੇ ਇਸ ਤਰ੍ਹਾਂ ਜਿਹੜਾ ਇਦਾਂ ਕਰਦਾ ਉਹਨੂੰ ਆਪੇ ਵਡਿਆਈ ਮਿਲਦੀ ਹੈ, ਕਿਉਂਕਿ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਥਨ ਨਾ ਜਾਏ। ਹੁਣ ਇਹ ਜਿਹੜੀਆਂ ਵਡਿਆਈਆਂ ਸੱਚ ਦੇ ਗਿਆਨ ਵਿੱਚ ਹੈਗੀਆਂ, ਇਹ ਨਾਮ ਵਿੱਚ ਹੈਗੀਆਂ। ਹੋਰ ਕਿਸੇ ਫਿਜ਼ੀਕਲ ਬਾਡੀ ਵਾਲਾ ਜਿਹੜਾ ਸੰਤ ਆ ਜਾਂ ਕੋਈ ਵੀ ਆਪਣੇ ਆਪ ਨੂੰ ਕਹਿੰਦਾ ਮੈਨੂੰ ਬਹੁਤ ਗਿਆਨ ਹੈਗਾ, ਉਹ ਸਰੀਰ ਜਿਹੜਾ ਹੈਗਾ ਉਹ ਫਿਜ਼ੀਕਲ ਬਾਡੀ ਹੈ, ਪਰ ਉਹਦੇ ਵਿੱਚ ਜਿਹੜਾ ਬੋਲਦਾ ਹੈ, ਦੇਖਦਾ ਹੈ, ਸੁਣਦਾ ਹੈ, ਉਹ ਜਿਹੜੀ ਜੋਤ ਸਰੂਪ ਹੈਗਾ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ। ਕਹਿੰਦੇ ਜਿੱਦਾਂ ਜਿਹੜੀ ਮਾਂ ਦੇ ਉਦਰ ਵਿੱਚ ਅੱਗ ਹੈਗੀ ਆ, ਉਦਾਂ ਹੀ ਇਹ ਜਿਹੜੀ ਬਾਹਰ ਮਾਇਆ ਹੈਗੀ ਆ। ਜਾਂ ਤਿਸ ਭਾਣਾ, ਜਦੋਂ ਪਰਮੇਸ਼ਰ ਦਾ ਹੁਕਮ ਹੁੰਦਾ ਹੈ ਤੇ ਇਹ ਜੰਮਦਾ ਹੈ, ਇਹਨੂੰ ਵਧੀਆ ਪਰਿਵਾਰ ਮਿਲ ਜਾਂਦਾ ਹੈ। ਪਰ ਲਿਵ ਛੁਟਕੀ ਲੱਗੀ ਤਿਸ ਨਾਲ ਮਾਇਆ ਅਵਰ ਵਰਤਾਇਆ। ਪਰ ਜਦੋਂ ਇਹਦੀ ਲਿਵ ਛੁੱਟ ਜਾਂਦੀ ਹੈਗੀ ਆ, ਜਿੰਨਾ ਚਿਰ ਇਹ ਸੱਚ ਅਨੁਸਾਰ ਹੀ ਹੈਗਾ, ਭਾਵੇਂ ਕਿਸੇ ਦਾ ਵੀ ਜਨਮ ਹੋਇਆ, ਵਧੀਆ ਪਰਿਵਾਰ ਮਿਲ ਗਿਆ, ਪਰ ਉੱਥੇ ਵੀ ਗੁਰਮੁਖ ਹਨ, ਉਹ ਸੱਚ ਨੂੰ ਮੰਨਣ ਵਾਲੇ ਹਨ, ਤੇ ਇਹ ਵੀ ਸੱਚ ਨੂੰ ਮੰਨਦਾ ਹੈ, ਤਾਂ ਇਹਦੀ ਤ੍ਰਿਸ਼ਨਾ, ਇਹਦੀ ਲਿਵ ਛੁਟਕੀ ਨਹੀਂ ਹੈ, ਇਹਦੀ ਲਿਵ ਲੱਗੀ ਹੋਈ ਹੈ ਫਿਰ ਵੀ। ਪਰ ਜਦੋਂ ਕਿਸੇ ਦੀ ਉਹ ਚੀਜ਼ਾਂ ਛੱਡ ਕੇ ਮਾਇਆ ਵੱਲ ਧਿਆਨ ਲਾ ਲੈਂਦਾ ਹੈ, ਲਿਵ ਛੁਟਕੀ ਲੱਗੀ ਇਸ ਤਰ੍ਹਾਂ। ਜਿਹੜੀ ਲਿਵ ਸਾਚੀ ਲਿਵ ਵਿੱਚ ਦੇਹ ਨਿਵਾਣੀ। ਹੁਣ ਸੱਚ ਦੇ ਵਿੱਚ ਧਿਆਨ ਰੱਖਣ ਤੋਂ ਬਗੈਰ ਇਹ ਜਿਹੜੀ ਦੇਹ ਨਿਵਾਣੀ ਹੈਗੀ ਆ, ਪਰ ਜਦੋਂ ਇਹ ਨਿਵਾਣੀ ਦੇਹ ਉਦੋਂ ਹੋ ਜਾਂਦੀ ਜਦੋਂ ਲਿਵ ਛੁਟਕੀ ਲੱਗੀ ਤਿਸਨ। ਹੁਣ ਲਿਵ ਛੁੱਟ ਗਈ ਆ, ਮਾਇਆ ਦਾ ਅੰਦਰ ਭੁੱਖ ਲੱਗ ਗਈ ਹੈ, ਮਾਇਆ ਦੀ ਤ੍ਰਿਸ਼ਨਾ ਪੈਦਾ ਹੋ ਗਈ ਆ, ਤੇ ਮਾਇਆ ਦਾ ਜਿਹੜਾ ਅਮਰ ਵਰਤਿਆ ਹੋਇਆ ਹੈਗਾ, ਮਾਇਆ ਦਾ ਖੇਲ ਬਹੁਤ ਵੱਡਾ ਹੈ, ਤੇ ਉਹਦੇ ਵਿੱਚ ਇਹ ਫਸ ਜਾਂਦਾ ਹੈ। ਉਹਦੇ ਕਰਕੇ ਇਹ ਦੁੱਖਾਂ ਤਕਲੀਫਾਂ ਵਿੱਚ ਫਸ ਜਾਂਦਾ ਹੈ, ਅਸ਼ਾਂਤ ਰਹਿੰਦਾ ਹੈ। ਇਹ ਮਾਇਆ ਜਿਤ ਹਰ ਵਿਸਰੇ, ਮੋਹ ਉਪਜੇ ਭਾਉ ਦੂਜਾ ਲਾਇਆ, ਕਹੇ ਨਾਨਕ ਗੁਰ ਪ੍ਰਸਾਦੀ, ਜਿਨ੍ਹਾਂ ਲਿਵ ਲਾਗੀ ਤਿਨ ਵਿੱਚ ਮਾਇਆ ਪਾਇਆ। ਹੁਣ ਨਾਨਕ ਜੀ ਸਤਿਗੁਰ ਜੀ ਉਪਦੇਸ਼ ਕਰਦੇ ਹਨ, ਇਹ ਮਾਇਆ ਦੇ ਕਰਕੇ ਆਪਾਂ ਹਰ ਨੂੰ ਵਿਸਰਦੇ ਹਾਂ, ਤੇ ਅੰਦਰ ਮੋਹ ਪੈਦਾ ਹੁੰਦਾ ਹੈ। ਭਾਵ ਦੂਜਾ ਭਾਵ ਕਿ ਮਾਇਆ ਦੀਆਂ ਇੱਛਾਵਾਂ ਪੈਦਾ ਹੁੰਦੀਆਂ ਹਨ। ਜਦੋਂ ਮਾਇਆ ਦੀਆਂ ਇੱਛਾਵਾਂ ਪੈਦਾ ਹੁੰਦੀਆਂ ਹਨ, ਪਹਿਲਾਂ ਜੇ ਕਿਸੇ ਕੋਲ ਥੋੜੇ ਪੈਸੇ, ਉਹ ਕਹਿੰਦਾ ਕਿ ਮੇਰੇ ਕੋਲ ਲੱਖ ਰੁਪਈਆ ਹੋਵੇ ਬਹੁਤ ਆ। ਜਦੋਂ ਲੱਖ ਹੋ ਜਾਂਦਾ ਫਿਰ ਕਹਿੰਦਾ ਮੇਰੇ ਕੋਲ ਹੁਣ ਮਿਲੀਅਨ ਹੋਵੇ। ਜਿਹਦੇ ਕੋਲ ਮਿਲੀਅਨ ਹੋ ਜਾਂਦਾ ਹੋਵੇ, ਬਿਲੀਅਨ ਮੰਗਦਾ ਹੈ, ਬਿਲੀਅਨ ਟ੍ਰਿਲੀਅਨ ਮੰਗਦਾ ਹੈ। ਇਸ ਤਰ੍ਹਾਂ ਜਿਹੜੀ ਮਾਇਆ ਦੀ ਭੁੱਖ ਹੈ ਵੱਧਦੀ ਜਾਂਦੀ ਹੈ। ਉਹਦੇ ਨਾਲ ਕੀ ਹੁੰਦਾ, ਹਰ ਵਿਸਰਤ ਤੇਰੇ ਗੁਣ ਗਲਿਆ। ਪਰ ਉਹਦੇ ਨਾਲ ਜਦੋਂ ਇਦਾਂ ਹੁੰਦਾ ਫਿਰ ਦੂਸਰੇ ਪਾਸੇ ਹਰ ਨੂੰ ਵਿਸਰਨ ਕਰਕੇ ਇਹਦੇ ਜਿਹੜੇ ਗੁਣ ਗਲ ਜਾਂਦੇ, ਇਹਨੂੰ ਚੇਤਾ ਭੁੱਲ ਜਾਂਦਾ ਕਿ ਮੈਂ ਕੌਣ ਆ, ਕਿੱਥੋਂ ਆਇਆ ਹੈ। ਨਾਨਕ ਜੀ ਕਹਿੰਦੇ ਹਨ, ਗਿਆਨ ਦੀ ਕਿਰਪਾ ਨਾਲ ਜਿਹਨਾਂ ਦੀ ਲਿਵ ਲੱਗਦੀ ਆ, ਉਹ ਮਾਇਆ ਦੇ ਵਿੱਚ ਰਹਿੰਦੇ ਹੋਏ ਹੀ ਸੱਚ ਨੂੰ ਪਛਾਣ ਲੈਂਦੇ ਹਨ। ਹੁਣ ਮਾਇਆ ਦੇ ਵਿੱਚ ਰਹਿੰਦੇ ਹੋਏ ਕੀ, ਜਿੰਨਾ ਚਿਰ ਸਰੀਰ ਹੈ, ਫਿਜ਼ੀਕਲ ਬਾਡੀ ਹੈਗੀ ਆ, ਉਹਦੇ ਵਿੱਚ ਰਹਿੰਦੇ ਹੋਏ ਸੱਚ ਨੂੰ ਸਮਝ ਲੈਂਦੇ ਹਨ। ਗੁਰਮੁਖ ਮਾਇਆ ਵਿੱਚ ਉਦਾਸੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ, ਹੱਥ ਨਾ ਲਾਈ ਕਸੰਬੜੇ ਜਲ ਜਾਸੀ ਢੋਲਾ। ਉਹਨੂੰ ਪਤਾ ਹੈ ਕਿ ਜੇ ਮੈਂ ਇਹਦੇ ਨਾਲ ਜ਼ਿਆਦਾ ਚਿੰਬੜਿਆ ਤੇ ਇਹਨੇ ਮੈਨੂੰ ਜਾਲ ਦੇਣਾ ਹੈ। ਇਸ ਕਰਕੇ ਜਿਹੜਾ ਗੁਰਮੁਖ ਜਿਹੜਾ ਹੈਗਾ, ਗੁਰਮੁਖ ਹੁਕਮ ਅਨੁਸਾਰ ਹੀ ਚੱਲਦਾ ਹੈ। ਹੁਕਮੀ ਬੰਦਾ ਹੁੰਦਾ ਹੈ, ਜਿਵੇਂ ਪਰਮੇਸ਼ਰ ਦਾ ਹੁਕਮ ਹੁੰਦਾ ਉਹਦੇ ਅਨੁਸਾਰ ਚੱਲਦਾ ਹੈ। ਜੰਮਣਾ ਮਰਨਾ ਹੈ ਸੰਸਾਰ, ਮਨਮੁਖ ਅਚੇਤ ਮਾਇਆ ਮੋਹ ਗਵਾਰ, ਪਰ ਨਿੰਦਾ ਵੋ ਕੂੜ ਕਮਾਵੇ, ਵਿਸ਼ਟਾ ਕਾ ਕੀੜਾ ਵਿਸ਼ਟਾ ਮਾਹੇ ਸਮਾਵੇ। ਹੁਣ ਜਿਹੜਾ ਜੰਮਣਾ ਮਰਨਾ ਹੈ, ਸੰਸੇ ਕਰਕੇ ਹੈਗਾ, ਦੁਬਦਾ ਕਰਕੇ ਹੈਗਾ, ਮਾਇਆ ਦੀਆਂ ਇੱਛਾਵਾਂ ਕਰਕੇ ਹੈ। ਇਸ ਕਰਕੇ ਇਹ ਸੰਸਾਰ ਹੈਗਾ। ਜਿਹੜਾ ਮਨਮੁਖ ਅਚੇਤ ਹੈਗਾ ਤੇ ਮਾਇਆ ਦਾ ਉਹਨੂੰ ਮੋਹ ਹੈਗਾ, ਤੇ ਉਹਦੇ ਕਰਕੇ ਅੰਦਰ ਹਨੇਰਾ ਹੈਗਾ। ਪਰ ਨਿੰਦਾ ਬਹੁ ਕੂੜ ਕਮਾਵੇ। ਪਰ ਨਿੰਦਾ ਕੀ ਹੈਗੀ ਆ, ਜਿਹੜਾ ਆਪਣਾ ਮੂਲ ਹੈ ਉਹਨੂੰ ਜਾਣਦਾ ਨਹੀਂ ਹੈ, ਸੱਚ ਨੂੰ ਜਾਣਦਾ ਨਹੀਂ ਹੈ, ਇਸ ਕਰਕੇ ਝੂਠ ਪਿੱਛੇ ਲੱਗਿਆ ਹੋਇਆ, ਤੇ ਇਸ ਕਰਕੇ ਕੂੜ ਕਮਾਉਂਦਾ। ਕੂੜ ਦਾ ਮਤਲਬ ਝੂਠ ਹੀ ਕਮਾਉਂਦਾ ਹੈਗਾ, ਤੇ ਹੰਕਾਰ ਹੀ ਉਹਦੇ ਨਾਲ ਪੈਦਾ ਹੋਣਾ ਹੈ। ਵਿਸ਼ਟਾ ਦਾ ਕੀੜਾ, ਹੁਣ ਉਹ ਤੇ ਗੁਰਬਾਣੀ ਅਨੁਸਾਰ ਜਿਹੜੀ ਇਹ ਮਾਇਆ ਸਾਰੀ ਵਿਸ਼ਟਾ ਹੀ ਹੈਗੀ ਹੈ। ਵਿਸ਼ਟਾ ਦਾ ਕੀੜਾ ਹੈਗਾ, ਵਿਸ਼ਟਾ ਦੇ ਵਿੱਚ ਹੀ ਸਮਾਇਆ ਰਹਿੰਦਾ ਹੈਗਾ, ਤੇ ਮੁੜ ਜੰਮਦਾ ਮਰਦਾ ਰਹਿੰਦਾ ਹੈ। ਇਹ ਸੰਸਾਰ ਦੀ ਬਿਰਤੀ ਹੈਗੀ ਆ। ਸਤ ਸੰਗਤ ਮਿਲ ਸਭ ਸੋਝੀ ਪਾਏ, ਗੁਰ ਕਾ ਸ਼ਬਦ ਹਰ ਭਗਤ ਦਰੜਾਏ, ਭਾਣਾ ਮੰਨੇ ਸਦਾ ਸੁਖ ਹੋਏ, ਨਾਨਕ ਸੱਚ ਸਮਾਵੇ ਸੋਈ। ਸੱਚ ਦੀ ਸੰਗਤ ਕਰ ਲੈਂਦਾ, ਸੱਚ ਦੀ ਸੰਗਤ ਕਰਕੇ ਉਹਨੂੰ ਸੋਝੀ ਮਿਲ ਜਾਂਦੀ ਹੈ। ਹੁਣ ਸੱਚ ਦੀ ਸੰਗਤ ਕਰਨ ਦਾ ਕੀ ਮਤਲਬ ਹੈ? ਸਾਰੇ ਕਹਿੰਦੇ ਜੀ ਸਤ ਸੰਗਤ ਕਰਕੇ। ਸਤ ਸੰਗਤ ਤਾਂ ਹੋਈ ਜੇ ਕੋਈ ਉੱਥੇ ਸੱਚ ਦੀ ਗੱਲ ਹੋਵੇ, ਤੇ ਸੱਚ ਦੀ ਗੱਲ ਤਾਂ ਆਮ ਤੌਰ ਤੇ ਧਾਰਮਿਕ ਪਲੇਸਾਂ ਤੇ ਹੋ ਹੀ ਨਹੀਂ ਰਹੀ ਹੈ, ਤਾਂ ਫਿਰ ਸੱਚ ਦੀ ਸੰਗਤੀ ਕਿਹੜੀ ਹੋਈ? ਸੱਤ ਦੀ ਸੰਗਤੀ ਦਾ ਮਤਲਬ ਹੈ ਜੇ ਗੁਰਬਾਣੀ ਦੇ ਉਪਦੇਸ਼ ਨੂੰ ਆਪਾਂ ਉਹਦੀ ਸ਼ਬਦ ਵਿਚਾਰ ਕਰ ਰਹੇ ਹਾਂ, ਉਹਨੂੰ ਸੁਣ ਰਹੇ ਹਾਂ, ਉਹਨੂੰ ਸਮਝ ਰਹੇ ਹਾਂ, ਤਾਂ ਸੱਚ ਦੀ ਸੰਗਤੀ ਹੈ। ਕਿਉਂਕਿ ਗੁਰਬਾਣੀ ਵਿੱਚ ਸੱਚ ਹੈਗਾ, ਤੇ ਸੱਚ ਨੂੰ ਤੁਸੀਂ ਸਮਝ ਰਹੇ ਤਾਂ ਸੱਚ ਦੀ ਸੰਗਤੀ ਹੋਈ। ਤੇ ਉੱਥੇ ਤਾਂ ਤੁਸੀਂ ਸਾਖੀਆਂ ਸੁਣ ਕੇ ਆਏ ਆ,
ਜਾਂ ਹੋਰ ਇੱਧਰ ਉੱਧਰ ਦੀਆਂ ਲੋਕ ਬਹੁਤ ਸੁਣਾਈ ਜਾਂਦੇ ਅੱਜ ਕੱਲ੍ਹ ਤਾਂ। ਤੇ ਉਹ ਜਿਹੜੀ ਉਹ ਸੱਤ ਦੀ ਸੰਗਤੀ ਨਹੀਂ ਹੈ, ਇਸੇ ਕਰਕੇ ਆਪਾਂ ਨੂੰ ਸੋਝੀ ਨਹੀਂ ਆ ਰਹੀ, ਸਗੋਂ ਕਿ ਭਰਮ ਵੱਧ ਰਿਹਾ ਹੈ। ਸਤ ਸੰਗਤੀ ਮਿਲ ਸੋਝੀ ਹੋਈ। ਜੇ ਸੱਚ ਦੀ ਸੰਗਤੀ ਕੀਤੀ ਆ ਤਾਂ ਸੋਝੀ ਆਉਂਦੀ ਹੈ। ਸੋਝੀ ਦਾ ਮਤਲਬ ਹੈਗਾ ਅਕਲ ਅੱਗੇ ਤੋਂ ਅੱਗੇ ਵੱਧਦੀ ਹੈ। ਗੁਰ ਕਾ ਸ਼ਬਦ ਹਰ ਭਗਤ ਰੜਾਏ, ਕਿਉਂਕਿ ਜਿਹੜਾ ਗਿਆਨ ਦਾ ਸ਼ਬਦ ਹੈਗਾ ਉਹ ਹਰ ਦੀ ਭਗਤੀ, ਆਪਣੇ ਮੂਲ ਦੀ ਭਗਤੀ ਨੂੰ ਦ੍ਰਿੜ ਕਰਾਉਂਦਾ ਹੈ। ਪਰ ਇੱਥੇ ਤਾਂ ਸਾਰੇ ਬਾਹਰਮੁਖੀ ਦੀਆਂ ਗੱਲਾਂ ਕਰਦੇ ਹਨ ਕਿ ਉੱਥੇ ਜਾਣ ਨਾਲ ਇਹ ਹੁੰਦਾ ਹੈ, ਤੇ ਉਹ ਫਲਾਨੀ ਜਗ੍ਹਾ ਤੇ ਬਾਬੇ ਨੇ ਏਦਾਂ ਕਿਹਾ ਸੀ, ਉਹਦੇ ਵਚਨ ਦੇ ਨਾਲ ਜੀ ਆਹ ਹੋ ਗਿਆ, ਉਹਦੇ ਵਚਨ ਨਾਲ ਇਹ ਹੋ ਗਿਆ। ਭਾਣਾ ਮੰਨੇ ਸਦਾ ਸੁਖ ਹੋਏ, ਨਾਨਕ ਸੱਚ ਸਮਾਵੈ ਸੋਏ। ਹੁਣ ਗੁਰਬਾਣੀ ਦਾ ਭਾਣਾ ਮੰਨਣ ਨੂੰ ਕਹਿੰਦੀ ਹੈ ਕਿ ਜੋ ਪਰਮੇਸ਼ਰ ਕਰਦਾ ਹੈ ਉਹੀ ਹੁੰਦਾ ਹੈ ਤੇ ਉਹਦੇ ਨਾਲ ਸਦਾ ਸੁਖ ਹੁੰਦਾ ਹੈ। ਪਰ ਨਾ ਜਿਹੜੇ ਆਮ ਤੌਰ ਤੇ ਜਿਹੜਾ ਸੁਣਦੇ ਆ ਉਹ ਤਾਂ ਸਾਰੇ ਭਾਣੇ ਦੀ ਖਿਲਾਫੀ ਦੀਆਂ ਗੱਲਾਂ ਹਨ। ਨਾਨਕ ਸੱਚ ਸਮਾਵੈ ਸੋਏ, ਜਿਹੜਾ ਭਾਣੇ ਨੂੰ ਮੰਨਦਾ ਹੈ ਉਹਨੂੰ ਸਦਾ ਸੁਖ ਹੁੰਦਾ ਹੈ ਤੇ ਉਹ ਸੱਚ ਵਿੱਚ ਸਮਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।